ਦਰਅਸਲ ਅਸੀਂ ਜਿਹੜੀ ਗੱਲਬਾਤ ਕਰਨੀ ਆ ਇੱਕ ਲੁਧਿਆਣੇ ਤੋਂ ਸਾਰੇ ਜਾਣਦੇ ਹੀ ਹੋਣੇ ਆ ਮਤਲਬ ਉਹਨੇ ਜਿਹੜੀ ਕਰਤੂਤ ਕੀਤੀ ਆ ਨਾ ਉਹਦੇ ਨਾਲ सिख धर्म तो हट के कोई बंदा वो ना इस करतूत देखूगा वो भी उन्हें कहूगा भी इन्हू शर्म नहीं आती हैगी जी वो क्योंकि असल तो उन्हें सिर्फ दिखावे दस्तार बनी हुई है दिखावे ही उन्हें दाढ़ी रखी हुई है यार मैं तेन गल दसा बाबा सिरे का जिदा कह लो ना मतलब जिन्हें भी ये बंदे आ जो मेन मेन बंदे आ जिन्होंने तुम पिछों दो दे नाल लाए आ हना जां फिर होर जिन्हें भी जो बंदे सोशल मीडिया से अजकल किसी मुद्दे से बोलते आ जां कोई समाज सेवी आ जां कोई भी आ ये सारे ही बंदे मतलब पंजा मिंटां च लाइव होके बोलन लग पए उत्थे बेअदबी हो गई जी उत्थे बेअदबी हो गई गलबात कर लगे सोहनी नहीं है दरअसल असी जिहड़ी गलबात करनी है एक लुधियाने तो सारे जानदे ही होणे आ ना एक मंड मंड आ मंड नहीं ओह सोशल मीडिया दा गंद आ ओह हां ओह सिरे दा गंद बंदा उहने जिहड़ी हरकत कीती आ ना उहदे ते तां हैगा ही हैगा मतलब उहने जिहड़ी करतूत कीती आ ना उहदे नाल दिल च आउंदा वी यार इह बंदा करदा की पिआ वी इहनूं कोई रोकण वाला है नहीं जां कोई बोलण वाला है नहीं सही आ क्योंकि देखो जिहड़ी उहने ओह करतूत बाबी कीती आ ना ओह करतूत दे नाल ओह अपने चित्त तां बहुत उहने ओह सोचदा मैं बहुत वधिया काम कीता पर किते ना किते जे देखो सानू तां दुख लगना ही है क्योंकि असी चलो नहीं दस्तार बन्नी सिख धर्म नूं असी बिलोंग करदे हां सानू तां इस चीज़ का दुख है पर जे साडे सिख धर्म तों हट के कोई बंदा उहदी ना इस करतूत नूं देखूगा उह भी उहनूं कहूगा भी इहनूं शर्म नहीं आती हैगी भी जे एक चीज़ जिहड़ी चलो महाराज ने ताज बख्शिया तुहानूं भी उहदे नाल तों इक पोलीटिकल बंदे दा बहुत साफ करदा पिया यार मैनूं इक चीज़ होर नहीं समझ लगी इह बंदा सारिआं नूं पता पई इह कुछ करदा पिया है ना जदों दा इहने चलो अमृत वी छकिआ होइआ श्री साहिब पाई होई आ ਪਰਸੋਂ ਇਹਨੂੰ ਪੱਤਰਕਾਰ ਨੇ ਪੁੱਛਿਆ ਵੀ ਪੰਜ ਪਿਆਰਿਆਂ ਦੇ ਨਾਮ ਦੱਸ ਦੇ ਕਹਿੰਦਾ ਮੈਂ ਗੱਲ ਹੀ ਨਹੀਂ ਕਰਨੀ ਇਹਦੇ ਬਾਰੇ ਇਹਦੇ ਬਾਰੇ ਗੱਲ ਨਹੀਂ ਕਰਨੀ ਕਿਉਂਕਿ ਇਹਦੇ ਬਾਰੇ ਕਹਿੰਦਾ ਮੈਂ ਗੱਲ ਹੀ ਨਹੀਂ ਕਰਨੀ ਹੁਣ ਜੇ ਕੋਈ ਮਤਲਬ ਉਹ ਕਿਉਂਕਿ ਅਸਲ ਤਾਂ ਉਹਨੇ ਸਿਰਫ ਦਿਖਾਵੇ ਲਈ ਦਸਤਾਰ ਬੰਨੀ ਹੋਈ ਆ ਦਿਖਾਵੇ ਲਈ ਹੀ ਉਹਨੇ ਦਾੜੀ ਰੱਖੀ ਹੋਈ ਆ ਤੇ ਦਿਖਾਵੇ ਲਈ ਹੀ ਉਹਨੇ ਸ਼੍ਰੀ ਸਾਹਿਬ ਪਾਈ ਹੋਈ ਆ ਯਾਰ ਮੈਂ ਤੈਨੂੰ ਇੱਕ ਗੱਲ ਦੱਸਾਂ ਬੱਬਾ ਵੀ ਸਿਰੇ ਦਾ ਜਿੱਦਾਂ ਕਹਿ ਲਓ ਨਾ ਫੁੱਦੂ ਬੰਦਾ ਸਿਰੇ ਦਾ ਹੀ ਠੀਕ ਆ ਇਸ ਬੰਦੇ ਨੂੰ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ ਜੇ ਕਹੋ ਵੀ ਹਾਂ ਭਾਈ ਵੀ ਇਹਨੇ ਜੇ आम बंदा कोई देख के नूं धोखा खा सकता वी हाँ भाई इन्हें दस्तार बन्नी आ जी ये सरदार आ सिख सरदार आ पर जे करतूत कहिंदे करतूत पशु की मानस जात मतलब इन्हां दे विच करतूत पशु वाली महाराज एवं नहीं कह गए इन्हां च पशु वाली करतूतां इन्हां दे विच ते सब तो वड्डी गल ये आ भी जिहड़े साडे जथेदार आ सरबत खालसा वाले हो गए कार्यकारी जथेदार ध्यान सिंह मंड ते अपने श्री अजनाला जी ये बंदे साडे जिहड़े अपने सत्कार कमेटी वाले हो गए सोशल मीडिया से अजकल किसी मुद्दे बोलते समाज सेवी आ कोई भी आ सारे ही बंदे मतलब पंजा मिंटा च लाइव होके बोलन लग पए उत्थे बेअदबी हो गई जी उत्थे बेअदबी हो गई फिर उत्थे पहुंचो जा है ना सारे मतलब कट्ठे हो जांदे आ हुण एक बंदा यार शरेआम आप बेअदबी करके आप ही पत्रकारां नूं इंटरव्यू दे रहा कि मैं बहुत सही कीता मैं सही कीता ओह कदे नहीं लोकां नूं दसदा यार अपने नूं इन्हां ने जो असीं सुणिया सारिआं ने सुणिया ही होणा उहने इह गल आखी है कहिंदा वी उहने कहा वी तैनूं गुरु इह तों वी गुरु दे जिद्दां दस्तार बख्शी आ वी गुरु इह तों उपर आ कहिंदा बिलकुल ਕਹਿੰਦਾ ਰਾਜੀਵ ਗਾਂਧੀ ਤੋਂ ਮੈਂ ਰਾਜੀਵ ਗਾਂਧੀ ਮੇਰੇ ਲਈ ਗੁਰੂ ਤੋਂ ਉੱਪਰ ਆ ਬਿਲਕੁਲ ਉਦਾਂ ਤਾਂ ਵੈਸੇ ਪੱਤਰਕਾਰ ਭਰਾਵਾਂ ਨੇ ਜਿਹਨਾਂ ਨੇ ਇੰਟਰਵਿਊ ਕੀਤੀ ਆ ਨਾ ਤੇ ਉਹਨਾਂ ਨੇ ਵਿੱਚ ਇੱਕ ਦੋ ਪੱਤਰਕਾਰਾਂ ਨੇ ਤਾਂ ਉਹਨੂੰ ਬਹੁਤ ਵਧੀਆ ਸਵਾਲ ਕੀਤੇ ਹਨਾ ਪਰ ਉਹਨੂੰ ਕੋਈ ਜਵਾਬ ਨਹੀਂ ਆਏ ਪਰ ਫਿਰ ਪੱਤਰਕਾਰਾਂ ਭਰਾਵਾਂ ਨੂੰ ਵੀ ਚਾਹੀਦਾ ਯਾਰ ਇਦਾਂ ਦਾ ਗੰਦ ਨਾ ਸੋਸ਼ਲ ਮੀਡੀਆ ਤੇ ਇਹਨੂੰ ਇਦਾਂ ਦੇ ਗੰਦ ਨੂੰ ਨਾ ਲੈ ਕੇ ਆਇਆ ਕਰੋ ਇਦਾਂ ਦੀ ਸ਼ਕਲ ਨਾ ਦਿਖਾ ਲਿਆ ਕਰੋ ਇਦਾਂ ਦੇ ਗੰਦ ਦੀ ਪਰ ਦੇਖੋ ਜੇ ਨਾ ਥੋੜਾ ਜਿਹਾ ਇਦਾਂ ਦੀਆਂ ਚੀਜ਼ਾਂ ਦਿਖਣ ਨਾ ਹਨਾ ਤਾਂ ਲੋਕੀ ਜਿੱਦਾਂ ਵੀ ਹੁਣ ਗੰਦ ਮੂਹਰੇ ਪਿਆ ਹੋਵੇ ਆਪਾਂ ਸਾਈਡ ਤੇ ਹੋ ਕੇ ਇਦਾਂ ਲੰਘ ਸਕਦੇ ਆ ਪਰ ਬਈ ਆ ਗੰਦ ਪਿਆ ਇੱਥੇ
ਹੁਣ ਇਦਾਂ ਦਾ ਬੰਦਾ ਜੇ ਉਹਨਾਂ ਨੇ ਜੱਗ ਜ਼ਾਹਿਰ ਕਰ ਦਿੱਤਾ ਵੀ ਭਾਈ ਆ ਜੀ ਇਸ ਬੰਦੇ ਦੀ ਆ ਕਰਤੂਤ ਆ, ਮਤਲਬ ਇਹਦੀ ਮੈਂਟਲ ਅਬਿਲਿਟੀ ਇੱਥੇ ਤੱਕ ਆ ਇਸ ਬੰਦੇ ਦੀ, ਹਨਾ ਬਈ ਇਹਨੂੰ ਹੋਰ ਕੁਛ ਨਹੀਂ ਦਿਖਦਾ ਹੈਗਾ ਉਹ ਬਹੁਤ। ਹੁਣ ਜਾਂ ਤਾਂ ਆਪਣੇ ਘਰ ਵੀ ਮਤਲਬ ਦਿਖਾਵੇ ਜੀ, ਹਾਂ ਦੇਖੋ ਜੀ ਮੈਂ ਸਵੇਰੇ ਉੱਠ ਕੇ ਇਹਨਾਂ ਦੀ ਪੂਜਾ ਅਰਚਨਾ ਕਰਦਾ ਜੀ, ਇਹਨਾਂ ਦੀ ਜੀਵਨ ਦੀ ਧੂਪ ਬੱਤੀ ਲਾਉਣਾ ਮੈਂ, ਉਹ ਕਾਹਤੇ ਨਹੀਂ ਦਿਖਾਉਂਦਾ। ਉਹ ਬੁੱਤ ਤੇ ਕਿਤੇ ਵੀ ਬੁੱਤ ਹੋਵੇ, ਬੁੱਤ ਨੂੰ ਚੱਕ ਕੇ ਉੱਤੇ ਆਪਣੇ ਦਸਤਾਰ ਜੀ ਲਾ ਕੇ ਲਾਪੂਗਾ ਦਿਖਾਉਣ ਵਾਸਤੇ, ਆਹ ਦੇਖੋ ਜੀ ਮੈਂ ਕਿੰਨਾ ਸਤਿਕਾਰ ਕਰਦਾ ਆ ਯਾਰ, ਇਹ ਕਿਹਨਾਂ ਦੇ ਧਿਆਨ ਨਹੀਂ। ਦੇਖੋ ਇਹ ਸਾਡੇ ਸਿੱਖ ਕੌਮ ਨੂੰ ਮਤਲਬ ਉਹ ਨੀਚਾ ਦਿਖਾਉਣ ਵਾਲੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਇਹਨਾਂ ਤੇ ਤਾਂ ਪਹਿਲੇ ਬਹੁਤ ਹਜੇ ਤੱਕ ਪਹਿਲੇ ਲਾਂਛਣ ਨਹੀਂ ਇਹਨਾਂ ਦੇ ਲੱਥੇ ਹੈਗੇ 84 ਵਾਲੇ, ਇਹ ਉਲਟਾ ਹੋਰ ਕਰ ਰਹੇ ਆ ਇਹ। ਬਿਲਕੁਲ ਬਿਲਕੁਲ, ਉਹ ਫਿਰ ਤਾਂ ਦੇਖ ਪੰਜਾਬ ਦੇ ਹਾਲਾਤ ਮਤਲਬ ਵਿਗਾੜਨ ਲਈ ਉਹ ਲੁਧਿਆਣੇ ਤਾਂ ਚਲੋ ਜਿੱਥੇ ਵੀ ਕਈ ਜਗ੍ਹਾ ਤੇ ਸਟੈਚੂ ਲੱਗਾ ਹੋਊਗਾ, ਉਹ ਸਾਰਿਆਂ ਜ਼ਿਲ੍ਹਿਆਂ ਦੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਗਿਆ ਵੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਟੈਚੂ ਲਾਏ ਜਾਣ। ਫਿਰ ਦੇਖ ਮੰਨ ਚੱਲ ਠੀਕ ਵੀ ਮੰਨ ਵੀ ਲੈਂਦੇ, ਪਹਿਲਾਂ ਸਟੈਚੂ ਲਾ ਦੂਗੇ, ਉਸ ਤੋਂ ਬਾਅਦ ਹੋਊਗਾ ਕਿ ਕੱਲ ਨੂੰ ਫਿਰ ਉਹਨਾਂ ਸਟੈਚੂਆਂ ਦੀ ਰਾਖੀ ਕਰਨ ਲਈ ਫਿਰ ਪੁਲਿਸ ਲਾਉਣੀ ਪਊਗੀ, ਫਿਰ ਉੱਥੇ ਕੋਈ ਉੱਥੇ ਨਾ ਕੋਈ ਆ ਕੇ ਕੁਛ ਕਰ ਜੂ, ਫਾਇਦਾ ਕੀ ਹੋਊਗਾ। ਨਹੀਂ ਚਲੋ ਇਹਨਾਂ ਦੀ ਸਰਕਾਰ ਹੈ ਭਾਈ, ਲਾ ਦੇਣ ਸਟੈਚੂ। ਨਹੀਂ ਡੀਸੀ ਤਾਂ ਇੰਨੇ ਵੀ ਯਾਰ, ਜਿਹੜੇ ਡੀਸੀ ਜਿੰਨੇ ਵੀ ਜ਼ਿਲ੍ਹਿਆਂ ਦੇ ਹੈਗੇ, ਡੀਸੀ ਇੱਕ ਬਹੁਤ ਵੱਡਾ ਅਹੁਦਾ ਹੁੰਦਾ ਨਾ, ਡੀਸੀ ਇੱਕ ਤਰ੍ਹਾਂ ਦਾ ਜ਼ਿਲ੍ਹੇ ਦਾ ਮਾਲਕ ਹੁੰਦਾ, ਉਹ ਇਹ ਤਾਂ ਮੰਗ ਪੱਤਰ ਦਿਆ, ਇੰਨੇ ਤਾਂ ਡੀਸੀ ਵੀ ਕੋਈ ਪਾਗਲ ਨਹੀਂ ਹੈਗੇ, ਜਿਹੜੇ ਆਪਣੇ ਡੀਸੀ ਸਾਹਿਬ ਕੋਈ ਪਾਗਲ ਨਹੀਂ ਹੁੰਦੇ, ਉਹ ਚੱਕ ਕੇ ਇਹਦੀ ਗੱਲ ਮੰਨ ਲਊਗੇ। ਪਰ ਉਹਦੀ ਸੋਚ, ਮੈਂ ਉਹਦੀ ਸੋਚ ਦੀ ਗੱਲ ਕਰਦਾ, ਮਾਹੌਲ ਬੰਦਾ ਮਾਹੌਲ ਖਰਾਬ ਕਰਨੇ ਲਈ ਦੇਖੋ ਸੀ ਕਰਦਾ ਕੀ ਪਿਆ, ਕਿਉਂਕਿ ਉਹ ਭੜਕਾ ਰਿਹਾ ਇਸ ਟਾਈਮ ਨੌਜਵਾਨਾਂ ਨੂੰ ਵੀ ਨੌਜਵਾਨ ਭੜ ਕੇ। ਹੁਣ ਕੱਲ ਪਰਸੋਂ ਇੱਕ ਮੁੰਡੇ ਨਹੀਂ ਜੋ ਲੰਬਾ ਮੁੰਡਾ ਸੀਗਾ, ਉਹਨੇ ਵੀ ਕਿਹਾ ਉਹਨੇ ਇਹਨਾਂ ਤੇ ਇਹਤੇ ਐਫ ਆਰ ਆਈ ਕਰਾਈ ਹੈ ਤੇ ਗੰਦ ਤੇ ਤੇ ਲੁਧਿਆਣੇ ਦੇ ਵਕੀਲ ਉਹਨਾਂ ਨੇ ਇਹ ਵੀ ਗੱਲ ਕਹੀ, ਕਹਿੰਦੇ ਹੁਣ ਜਿਸ ਦਿਨ ਨਾ ਤੂੰ ਬੁੱਤ ਸਾਫ਼ ਕਰਨ ਆਏਗਾ ਸਾਨੂੰ ਦੱਸੀ, ਮਤਲਬ ਉੱਥੇ ਹੋਊਗਾ ਕਿ ਇਹ ਬੁੱਤ ਸਾਫ਼ ਕਰਨ ਚੱਲ ਜਾਊਗਾ, ਕਿਉਂਕਿ ਇਹਨਾਂ ਇਹ ਜਿਹੜੇ ਬੰਦੇ ਆ ਜੇ ਇਹਨਾਂ ਨੂੰ ਨਾ ਕੋਈ ਵੀ ਬੰਦਾ ਉਂਗਲੀ ਲਾਉਂਦਾ ਇਹਨਾਂ ਨੂੰ ਉਸੇ ਵੇਲੇ ਸਿਕਿਉਰਟੀ ਮਿਲਦੀ ਹੈ ਇਹਨਾਂ ਨੂੰ। ਬਹੁਤ ਬੰਦੇ ਨੂੰ ਪਤਾ ਵੀ ਸ਼ਿਵ ਸੈਨਾ ਵਿੱਚ ਵੀ ਬੰਦੇ ਇੱਦਾਂ ਦੇ ਆ ਜਿਹੜੇ ਮਾੜਾ ਮੋਟਾ ਇੱਦਾਂ ਰੌਲਾ ਰੱਪਾ ਪਾ ਕੇ ਉਹ ਜੀ ਮੇਰੇ 'ਤੇ ਹਮਲਾ ਹੋ ਗਿਆ, ਮੇਰੇ 'ਤੇ ਹਮਲਾ ਹੋ ਗਿਆ, ਇਹ ਸਿਕਿਉਰਟੀ ਲੈ ਲੈਂਦੇ ਆ ਇਹ। ਸਕਿਉਰਟੀ ਤਾਂ ਲੈ ਲੈਂਦੇ ਆ, ਸਕਿਉਰਟੀ ਦੇਖੋ ਆਲਰੇਡੀ ਹੈਗੀ, ਹੁਣ ਸ਼ਾਇਦ ਇਹਨੂੰ ਜੈਡ ਸਕਿਉਰਟੀ ਦੀ ਭੁੱਖ ਆ, ਬਟ ਇਹਨੂੰ ਇਹ ਵੀ ਨਹੀਂ ਪਤਾ ਹੈਗਾ ਵੀ ਜੈਡ ਜਿਹਨਾਂ ਨੂੰ ਤੂੰ ਮਤਲਬ ਕਹਿੰਦਾ ਵੀ ਮੇਰੇ ਪੇ ਆ ਜਾਂ ਕੁਛ ਵੀ ਆ, ਜੈਡ ਸਕਿਉਰਟੀਆਂ ਉਹਨਾਂ ਦੇ ਕੋਲ ਵੀ ਸੀਗੀਆਂ ਹਨਾ, ਜੈਡ ਸਕਿਉਰਟੀ ਵੀ ਕਈ ਵਾਰੀ ਕੰਮ ਨਹੀਂ ਆਉਂਦੀ ਹੁੰਦੀ ਬੰਦੇ ਦੇ। ਇਸ ਕਰਕੇ ਯਾਰ ਸਾਰਿਆਂ ਨੂੰ ਚਾਹੀਦਾ ਵੀ ਇਕੱਠੇ ਹੋ ਕੇ ਇਹ ਬੰਦੇ ਦਾ ਵੱਧ ਤੋਂ ਵੱਧ ਵਿਰੋਧ ਕੀਤਾ ਜਾਵੇ, ਤੇ ਪੱਤਰਕਾਰ ਭਰਾਵਾਂ ਨੂੰ ਅਪੀਲ ਆ ਕਿ ਇਹ ਗੰਦ ਨੂੰ ਨਾ ਮੂਹਰੇ ਲੈ ਕੇ ਆਇਆ ਕਰੋ, ਇਹ ਤਾਂ ਜਾਣ ਬੁੱਝ ਕੇ ਮੂਹਰੇ ਆਉਣਾ ਚਾਹੁੰਦਾ ਬਸ ਹਨਾ, ਇਹਨੂੰ ਹੋਰ ਕੁਛ ਨਹੀਂ ਹੈਗਾ, ਇਹਨੂੰ ਕੈਮਰੇ ਮੂਹਰੇ ਵੀ ਮਤਲਬ ਲੋਕੀ ਮੇਰੀ ਵੀਡੀਓ ਦੇਖਣ, ਸ਼ਾਮ ਨੂੰ ਦੇਖਦਾ ਹੋਣਾ, ਇਹ ਕਦੇ ਕਮੈਂਟ ਤਾਂ ਪੜ੍ਹਦਾ ਹੀ ਨਹੀਂ ਹੋਣਾ, ਸ਼ਾਮ ਨੂੰ ਦੇਖਦਾ ਹੋਣਾ ਵੀ ਅੱਛਾ ਇਸ ਚੈਨਲ ਤੇ ਇੰਨੀ ਵਿਊ ਹੋਊਗਾ, ਇਸ ਚੈਨਲ ਤੇ ਇੰਨੇ ਵਿਊ ਹੋਊਗਾ, ਜੇ ਕਮੈਂਟ ਪੜ੍ਹ ਜੇ ਇਕੱਲੇ ਕਮੈਂਟ ਹੀ ਪੜ੍ਹ ਲਵੇ ਨਾ, ਸ਼ਾਇਦ ਮਾੜ ਸਾਹਿਬ ਜੇ ਤੁਸੀਂ ਸੁਣਦੇ ਆ ਨਾ ਜਨਾਬ, ਇੱਕ ਵਾਰੀ ਕਮੈਂਟ ਪੜ੍ਹ ਲਈਓ, ਇੱਕ ਵਾਰੀ ਕਮੈਂਟ ਪੜ੍ਹ ਲਿਓ, ਲੋਕੀ ਤੁਹਾਡੇ ਬਾਰੇ ਕੀ ਸੋਚਦੇ ਆ, ਕਿਹੜੇ ਫੁੱਦੂ ਜਿਹੇ ਬੰਦੇ ਨੂੰ ਜਨਾਬ ਜਨਾਬ ਕਰਨ ਲੱਗੇ ਚੱਲ ਐਦਾ ਮਤਲਬ ਬੁੱਢਾ ਹੀ ਆ ਸਿਆਣਾ ਹੀ ਆਏਗਾ ਤਾਂ। ਪਰ ਯਾਰ ਦੇਖ ਸਿਆਣਾ ਬੰਦਾ ਤਾਂ ਸਿਆਣੀ ਗੱਲ ਕਰਦਾ, ਪਰ ਇੱਦਾਂ ਨਹੀਂ ਜਿੱਦਾਂ ਨਹੀਂ ਫੁੱਦੂ ਜਿਹੀਆਂ ਕਰਤੂਤਾਂ ਕਰਦਾ ਇੱਦਾਂ ਦੇ ਨਹੀਂ ਕਰਦੇ ਹੁੰਦੇ। ਬਾਕੀ ਯਾਰ ਇਹਦਾ ਨਾ ਮੈਂ ਲਾਇਆ ਦਾ ਸਾਖਤਾ ਵੀ ਇਹ ਬੰਦਾ ਸਿਰਫ ਇੱਕ ਜਿੱਦਾਂ ਕਹਿ ਲਓ ਵੀ ਨਾ ਵੀ ਕੁਰਸੀ ਦੇ ਕਰਕੇ ਸਾਰਾ ਕੁਛ ਕਰ ਰਿਹਾ ਇਹ। ਯਾਰ ਜੋ ਮਰਜ਼ੀ ਕਰੇ ਯਾਰ, ਸਾਡੇ ਵੱਲੋਂ ਜੋ ਮਰਜ਼ੀ ਕਰੇ, ਇੱਕ ਸ੍ਰੀ ਸਾਹਿਬ ਲਾ ਦੇਵੇ ਠੀਕ ਆ, ਇਹ ਲੋਕਾਂ ਨੂੰ ਲਾ ਦੇਵੇ, ਸਾਡੇ ਬੰਦਿਆਂ ਨੂੰ ਚਾਹੀਦਾ ਯਾਰ, ਸਾਡੇ ਮੋਹਤਵਾਰਾਂ ਨੂੰ ਚਾਹੀਦਾ ਕਿ ਇਹਦੇ ਤੋਂ ਇਹਦੇ ਕਿਰਪਾਨ ਤੋਂ ਇਹ ਤੋਂ ਲਹਾਈ ਜਾਵੇ। ਹਾਂ ਇਹਦਾ ਜਾਣੀ ਕਿ ਇਹਨੂੰ ਛੇਕ ਦਿੱਤਾ ਜਾਵੇ, ਇੱਕ ਵਾਰ ਨੋਟਿਸ ਆ ਜਾਵੇ ਵੀ ਭਾਈ ਬੇਸੀ ਇਹਨੂੰ ਛੇਕ ਦਿੱਤਾ ਆ। ਪਰ ਇਸ ਬੰਦੇ ਨੇ ਜਾਏ ਯਾਰ ਉਹ ਵੀ ਕੀ ਕਰਨ, ਜਾਂ ਇਸ ਬੰਦੇ ਨੇ ਇੰਨੀ ਗੱਲ ਕਹਿਤੀ ਭਾਈ ਮੈਂ ਗੁਰੂ ਤੋਂ ਉੱਪਰ ਮੇਰੇ ਲਈ ਉਹ ਆ ਜਿਹੜਾ ਕਿਹੜਾ ਨੇਤਾ ਸੀਗਾ ਰਾਜੀਵ ਗਾਂਧੀ, ਉਹ ਇਹ ਤਾਂ ਹੈ, ਪਰ ਹੁਣ ਇਹਦਾ ਹੱਲ ਤਾਂ ਕੋਈ ਚਾਹੀਦਾ ਹੀ ਆ, ਅੱਜ ਇਹਨੇ ਆ ਕੁਛ ਆ ਗਾ ਕੜੀ ਘੋਲੀ ਆ, ਕੱਲ ਹੋਰ ਕੁਛ ਕਰੂਗਾ ਯਾਰ ਇਹ। ਆਹੋ ਕੱਲ ਨੂੰ ਜੇ ਰਾਹੁਲ ਗਾਂਧੀ ਦੇ ਘਰ ਆ ਗਏ ਤਾਂ ਉਹਦੇ ਪੈਰਾਂ ਤਾਂ ਸਾਫ਼ ਕਰਨ ਲੱਪਣਾ ਇਹਨੇ, ਫਿਰ ਉਹੀ ਤਾਂ ਗੱਲ ਆ ਨਾ, ਕਰ ਸਕਦਾ ਯਾਰ ਹੋਰ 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 ਕੜੀ ਘੋਲੂਗਾ ਇਹ, ਸੋ ਕਰ ਸਕਦਾ ਇਹ ਵੀ ਕੰਮ ਕਰ ਸਕਦਾ, ਬੇਅਦ ਵੀ ਕਰ ਸਕਦਾ ਉੱਥੇ ਫੇਰ ਇਹ। ਠੀਕ ਹੈ ਇਹ ਯਾਰ ਜਿਹੜੇ ਬੰਦੇ ਆ ਮਤਲਬ ਇਹ ਤਾਂ ਇੱਕ ਤਰ੍ਹਾਂ ਦਾ ਪੰਜਾਬ ਦੇ ਹਾਲਾਤ ਵਿਗਾੜਨ ਵਾਲੇ, ਕੁਦਰ ਸ਼ਿਵਸੈਨਾ ਵਾਲੇ ਲੱਗੇ ਰਹਿੰਦੇ ਆ, ਉਹ ਸੂਰੀ ਦੀ ਪਰਸੋਂ ਚੌਥ ਵੀਡੀਓ ਆਈ ਉਹਨੇ ਉਹ ਬਕਵਾਸ ਕੀਤੀ ਆ, ਉਹ ਬਕਵਾਸ ਕੀਤੀ ਇਕੱਲੇ ਜਾਣ ਦੋ, ਉਧਰ ਪਰਵਾਨਾ ਵਿਚਾਰਾ ਚੱਕ ਲਿਆ ਵਿਚਾਰਾ ਉਹ ਜੇਲ੍ਹ ਚ, ਉਹ 5 ਦਿਨਾਂ ਰਿਮਾਂਡ ਤੇ ਭੇਜ ਦਿੱਤਾ ਹਨਾ। ਯਾਰ ਜਿਹੜੇ ਬੰਦੇ ਬੋਲਦੇ ਆ ਤੇ ਸਾਰਿਆਂ ਨੂੰ ਚਾਹੀਦਾ ਆਪਣੇ ਸੋਸ਼ਲ ਮੀਡੀਆ ਤੇ ਜਿੰਨੇ ਬੰਦੇ ਬੋਲਦੇ ਆ ਜਾਂ ਵੱਧ ਤੋਂ ਵੱਧ ਇਹਨਾਂ ਦੇ ਖਿਲਾਫ ਪੋਸਟਾਂ ਪਾਓ, ਵੱਧ ਤੋਂ ਵੱਧ ਇਕੱਠੇ ਹੋ ਕੇ ਇਹਨਾਂ ਦਾ ਵਿਰੋਧ ਕਰੀਏ। ਬਿਲਕੁਲ ਸਹੀ ਗੱਲ ਆ, ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ। ਮੈਨੂੰ ਇੱਕ ਚੀਜ਼ ਹੋਰ ਹੈ, ਉਹ ਆਪਣੇ ਆਪ ਨੂੰ ਕਹਿੰਦਾ ਕਦੇ ਕੋਈ ਕਿਸੇ ਵੱਡੇ ਕਾਂਗਰਸੀ ਲੀਡਰ ਨਾਲ ਨਹੀਂ ਉਹਦੀ ਫੋਟੋ, ਠੀਕ ਆ ਚਲੋ ਫੋਟੋਆਂ ਹੋ ਸਕਦੀਆਂ ਸ਼ਾਇਦ ਆਪਾਂ ਨਾ ਦੇਖੀਆਂ ਹੋਣਗੀਆਂ, ਕਦੇ ਮਤਲਬ ਉਹ ਕਦੇ ਕਿਸੇ ਲੀਡਰ ਦੀ ਰੈਲੀ ਚ ਨਹੀਂ ਕਦੇ ਇਕੱਠ ਕਰਦਾ ਜੀ ਅੱਜ ਰੈਲੀ ਚੱਲੇ ਆ ਜਾਂ ਕੁਛ ਚੱਲੇ, ਉਹ ਆਪਣੇ ਆਪ ਨੂੰ ਕਾਂਗਰਸੀ ਕਹੀਦਾ ਜਾਂਦਾ ਬਸ ਹਨਾ। ਇਸ ਕਰਕੇ ਕੈਪਟਨ ਸਾਹਿਬ ਨੂੰ ਵੀ ਚਾਹੀਦਾ ਵੀ
ਜਿਹੜੀਆਂ ਪਹਿਲੀਆਂ ਨਹੀਂ ਲੋਕਾਂ ਨੂੰ ਹੱਲੇ ਭੁੱਲੀਆਂ ਹੱਲੇ ਤੱਕ ਤਾਂ ਕਿਉਂਕਿ ਬਿਲਕੁਲ ਸਹੀ ਗੱਲ ਹੈ ਤੇਰੀ ਵੀ ਸੋਚਣਾ ਚਾਹੀਦਾ ਇਹ ਦੇਖੋ ਉਹ ਜੇ ਉਹਨਾਂ ਦਾ ਵਰਕਰ ਆ ਨਾ ਕਾਂਗਰਸ ਪਾਰਟੀ ਦਾ ਵਰਕਰ ਆ ਤਾਂ ਉਹਨਾਂ ਨੂੰ ਇਹਦੇ ਬਾਰੇ ਧਿਆਨ ਦੇਣਾ ਚਾਹੀਦਾ ਹਰੇਕ ਬੰਦਾ ਮਤਲਬ ਇਹੀ ਚਾਹੁੰਦਾ ਵੀ ਗੰਦ ਤੋਂ ਪਰੇ ਹੋ ਕੇ ਲੰਘ ਜਾਈਏ ਵੀ ਆਪਣੇ ਤੇ ਛਿੱਟੇ ਪੈਣੇ ਆ ਹਨਾ ਪਰ ਇਸ ਬੰਦੇ ਦਾ ਕੋਈ ਹੱਲ ਤਾਂ ਹੋਣਾ ਚਾਹੀਦਾ ਨਾ ਜਾਂ ਮੀਡੀਆ ਦੇ ਰਾਹੀਂ ਵੀ ਮੀਡੀਆ ਨੂੰ ਚਾਹੀਦਾ ਕਿ ਇਸ ਬੰਦੇ ਨੂੰ ਸਾਹਮਣੇ ਨਾ ਲੈ ਕੇ ਆਇਆ ਜਾਵੇ ਬਾਰ ਬਾਰ ਕਿਉਂਕਿ ਜੀ ਕਰਤੂਤ ਮਤਲਬ ਸਾਨੂੰ ਤਾਂ ਯਾਰ ਮੈਂ ਤਾਂ ਆਪ ਹੈਰਾਨ ਹੈ ਵੀ ਇਹ ਬੰਦੇ ਨੇ ਦੇਖੋ ਜਦ ਇਹਨੂੰ ਅੰਮ੍ਰਿਤ ਕਿਉਂ ਛਕਾਇਆ ਪਹਿਲਾਂ ਤਾਂ ਇਹ ਪਤਾ ਲੱਗੇ ਸਿਰ ਤੇ ਪੱਗ ਬੰਨਣ ਨਾਲ ਕਹਿੰਦੇ ਕੋਈ ਸਰਦਾਰ ਨੀ ਹੁੰਦਾ ਮਤਲਬ ਕਰਤੂਤ ਨਾਲ ਸਰਦਾਰ ਬਣਦਾ ਬਣੇ ਆ ਨਾ ਜਿਹੜੇ ਕਰਤੂਤਾਂ ਨਾਲ ਬਣੇ ਦੇ ਕਿੱਥੇ ਤੱਕ ਧੁੰਮਾਂ ਪੈ ਗਈਆਂ ਉਹਨਾਂ ਦੀਆਂ ਜਿਨ੍ਹਾਂ ਨੇ ਕੀਤਾ ਭਾਈ ਵੀ ਹਾਂ ਠੀਕ ਹੈ ਸਮਾਜ ਦੇ ਹਿੱਤ ਲਈ ਕੁਛ ਕੀਤਾ ਉਹਨਾਂ ਨੇ ਉਹ ਦੇ ਕਿੱਥੇ ਤੱਕ ਖਾਲਸਾ ਸਾਈਡ ਵਾਲੇ ਰਵੀ ਸਿੰਘ ਉਹਨਾਂ ਦੇ ਕਿੱਥੇ ਤੱਕ ਧੁੰਮਾਂ ਪਈਆਂ ਪਰ ਜੇ ਇਹ ਸਰਦਾਰ ਹੋ ਕੇ ਇੱਦਾਂ ਦੀਆਂ ਕਰਤੂਤਾਂ ਕਰੂਗਾ ਤਾਂ ਭਾਈ ਕਿਸੇ ਨੇ ਮਤਲਬ ਇਹਨੂੰ ਲਾਈਕ ਨਹੀਂ ਕਰਨਾ ਇਹਨੂੰ ਸਾਰੇ ਹੇਟ ਹੀ ਕਰਨਗੇ ਸਾਰੇ ਆਪਾਂ ਨੇ ਵੀਡੀਓ ਬਣਾਉਣ ਦੇ ਚੱਕਰ ਚ ਮੈਨੂੰ ਲੱਗਦਾ 5-6 ਕਿਲੋਮੀਟਰ ਗੱਡੀ ਘੁਮਾ ਦਿੱਤੀ ਆ ਤੇ ਜੇਕਰ ਤੁਹਾਨੂੰ ਲੱਗਦਾ ਕਿ ਸਾਡੇ ਵਿਚਾਰਾਂ ਨਾਲ ਤੁਸੀਂ ਸਹਿਮਤ ਆ ਜਾਂ ਨਹੀਂ ਵੀ ਸਹਿਮਤ ਆ ਨਾ ਤਾਂ ਵੀ ਯਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੇ ਤੁਹਾਨੂੰ ਲੱਗਦਾ ਕਿ ਇਹਦੇ ਲਈ ਕੀ ਹੱਲ ਕਰਨਾ ਚਾਹੀਦਾ ਜਾਂ ਕਿੱਥੇ ਕਿਹੜੀ ਅਪਰੋਚ ਕਰਕੇ ਕਿਹਦੇ ਕਿਸ ਜਥੇਬੰਦੀ ਤੱਕ ਪਹੁੰਚ ਕਰਕੇ ਜਾਂ ਕਿਹਨਾਂ ਦੇ ਸਹਾਰੇ ਇਸ ਬੰਦੇ ਨੂੰ ਕੁਛ ਨੱਥ ਪਾਈ ਜਾ ਸਕਦੀ ਹੈ ਤਾਂ ਵੀ ਆਪਣੇ ਵਿਚਾਰ ਜ਼ਰੂਰ ਦਿਓ ਤਦ ਤੱਕ ਲਈ ਰੱਬ ਰਾਖਾ।